ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ 'ਤੇ। ਅਤੇ ਅੱਜ ਆਪਾਂ ਤੁਹਾਡੇ ਨਾਲ ਸਲੀਵਲੈਸ ਕੁੜਤੀ ਦੀ ਵੀਡੀਓ ਸ਼ੇਅਰ ਕਰਾਂਗੇ। ਇਹ ਮੇਰੇ ਕੋਲ 2.5 ਮੀਟਰ ਕੱਪੜਾ, ਅਤੇ ਪਹਿਲਾਂ ਆਪਾਂ ਡਬਲ ਫੋਲਡ ਕਰ ਲਿਆ, ਫਿਰ ਆਪਾਂ ਇਹਨੂੰ ਫੋਲਡ ਫੋਲਡ ਕਰ ਲਾਂਗੇ। ਪਹਿਲਾਂ ਆਪਾਂ ਡਬਲ ਫੋਲਡ ਕਰ ਲਿਆ ਜੀ, ਠੀਕ ਹੈ। ਅਤੇ ਆਪਣਾ ਘੇਰ ਹੈਗਾ 22 ਇੰਚ ਤਿਆਰ ਨਾ ਕਰ, 22 ਦੇ ਵਿੱਚ ਆਪਾਂ 3 ਇੰਚ ਪਲੱਸ ਕਰ ਦਾਂਗੇ, 25 ਹੋ ਜੂਗਾ। 25 ਦਾ ਹਾਫ 12.5 ਹੋ ਜੂਗਾ, 12.5 'ਤੇ ਆਪਾਂ ਨਿਸ਼ਾਨ ਲਾ ਲਾਂਗੇ। ਫਿਰ ਉਹਨੂੰ ਆਪਾਂ 12.5 ਨਿਸ਼ਾਨ ਨੂੰ ਫੋਲਡ ਫੋਲਡ ਕਰ ਦਾਂਗੇ। ਇਸ ਤਰ੍ਹਾਂ ਕੱਪੜਾ ਪਹਿਲਾਂ ਕੋਟਨ ਦਾ ਜੀ, ਉਹਨੂੰ ਆਪਾਂ ਧੋ ਕੇ ਪਹਿਲਾਂ ਪ੍ਰੈਸ ਕਰ ਲਓ, ਜਦੋਂ ਸ਼ਰਿੰਕ ਹੋਣਾ ਹੁੰਦਾ ਪਹਿਲਾਂ ਹੋ ਜਾਂਦਾ। ਸਾਡੇ ਇਹਦੀ ਆਪਾਂ ਨੂੰ ਤਿਆਰ ਲੰਬਾਈ ਚਾਹੀਦੀ ਆ 46 46 ਦੇ ਵਿੱਚ ਆਪਾਂ 3 ਇੰਚ ਪ੍ਰੈਸ ਕਰਾਂਗੇ, ਧੋਣ ਜਾਓ ਜੀ। ਮੈਂ ਇਹਦੀ ਲੰਬਾਈ 48 ਹੀ ਹੈ, 48 ਇੰਚ, ਅਤੇ ਕੋਈ ਗੱਲ ਨਹੀਂ, ਧੋਪੇ ਥੱਲੇ ਥੋੜ੍ਹਾ ਜਿਹਾ ਜੋੜ ਪਾ ਦਾਂਗੇ, ਫੋਲਡ ਵਾਸਤੇ ਫੋਲਡਿੰਗ ਵਾਸਤੇ ਜੋੜ ਪਾ ਕੇ ਫੋਲਡ ਕਰ ਦਾਂਗੇ। ਆਪਾਂ ਲਾਵਾਂਗੇ ਨਿਸ਼ਾਨ, ਇਹਦਾ ਲਾਵਾਂਗੇ ਆਪਾਂ ਤੀਰੇ ਦਾ ਨਿਸ਼ਾਨ। ਤੀਰਾ ਜਾਏਗਾ 14 ਇੰਚ, ਇੰਚ ਪਲੱਸ ਕਰਕੇ 15 7.5 ਨਿਸ਼ਾਨ ਲਾਵਾਂਗੇ, 7.5 ਨਿਸ਼ਾਨ ਲਾਵਾਂਗੇ। ਆਪਾਂ ਇਹਦਾ ਆਰਮ ਬੋਲਟ ਦਾ ਨਿਸ਼ਾਨ ਲਾਵਾਂਗੇ। ਵੈਸੇ ਤਾਂ ਆਪਾਂ 7 ਇੰਚ 'ਤੇ 7.5 'ਤੇ ਇੰਨਾ ਹੀ ਨਿਸ਼ਾਨ ਲਾਉਣੇ ਹੁੰਦੇ ਹਾਂ, ਪਰ ਇਸ ਸਲੀਵਲੈਸ ਦਾ ਆਪਾਂ 6.5 'ਤੇ ਨਿਸ਼ਾਨ ਲਾਵਾਂਗੇ। ਉਹਨਾਂ ਆਪਾਂ ਚਾਪ ਦਾ ਨਿਸ਼ਾਨ ਲਾਵਾਂਗੇ 22 ਇੰਚ 'ਤੇ, ਕਮਰ ਦਾ ਨਿਸ਼ਾਨ ਲਾਵਾਂਗੇ ਆਪਾਂ 14.5 ਵੀ ਆਪਾਂ 7.5 ਨਿਸ਼ਾਨ ਲਾ ਕੇ ਨਿਸ਼ਾਨ ਨੂੰ ਮਿਲਾ ਦੇਣਾ। ਅਤੇ ਉਹਨਾਂ ਦਾ ਛਾਤੀ ਦਾ ਨਾਪ ਹੈਗਾ 20, ਆਪਾਂ 10 'ਤੇ ਨਿਸ਼ਾਨ ਲਾ ਲਿਆ। ਕਮਰ ਹੈਗੀ ਹਨ 17.5, ਪੌਣੇ 9 'ਤੇ ਨਿਸ਼ਾਨ ਲਾ ਲਿਆ। ਇੱਕ ਹੈਗੀ ਹਨ 21, 10.5 'ਤੇ ਨਿਸ਼ਾਨ ਲਾ ਲਿਆ। ਮੈਂ ਪਹਿਲਾਂ ਨਿਸ਼ਾਨਾਂ ਨੂੰ ਮਿਲਾ ਦਿਆਂਗੀ। ਇਹ ਤੁਸੀਂ ਨਿਸ਼ਾਨ ਸਿਲਾਈ ਦੇ ਨਿਸ਼ਾਨ ਤੋਂ 1.5-2 ਇੰਚ ਐਕਸਟਰਾ ਕੱਪੜਾ ਰੱਖਣਾ ਹੁੰਦਾ, ਕਟਿੰਗ ਐਕਸਟਰਾ ਕਟਿੰਗ ਕਰ ਦਿੰਦੇ 1.5-2 ਇੰਚ 'ਤੇ। ਆਪਾਂ ਪਾਵਾਂਗੇ 1.5 ਇੰਚ ਦੀ ਫਰੰਟ ਵਾਲੀ ਕਾਰਡ ਪਾ ਦਾਂਗੇ। ਸਲੀਵਲੈਸ 'ਚ ਤੁਸੀਂ ਥੋੜ੍ਹਾ ਜਿਹਾ ਧਿਆਨ ਰੱਖਣਾ ਵੀ ਜਿਹੜਾ ਆਪਾਂ ਇਹ ਆਰਮ ਹੋਲ ਲੈਣਾ, ਉਹ ਜਿਹੜਾ ਆਪਾਂ ਸਿੰਪਲ ਸੂਟ ਬਾਂਹ ਵਾਲੇ ਸੂਟ 'ਚ ਲੈਂਦੇ ਹਾਂ, ਉਹਦਾ ਆਪਾਂ 7 ਇੰਚ ਲੈਂਦੇ ਹਾਂ, ਇਹਦਾ ਆਪਾਂ 6.5 ਇੰਚ ਲੈਣਾ। ਬਸ ਨਹੀਂ ਫਰਕ ਹੈ, ਹੋਰ ਕੋਈ ਫਰਕ ਨਹੀਂ ਹੈਗਾ। ਉਸੇ ਤਰ੍ਹਾਂ ਹੀ ਕਟਾਈ ਹੋਊਗੀ ਜਿਵੇਂ ਆਪਾਂ ਸਿੰਪਲ ਸੂਟ ਦੀ ਕਟਿੰਗ ਕਰਦੇ ਹਾਂ। ਛੇ ਫਰੰਟ ਵਾਲੀ ਕੱਟ ਹੋਊਗੀ, ਆਪਣਾ ਇਹਦਾ ਬੈਕ ਵਾਲਾ ਗਲਾ ਕੱਟਣਾ, ਬੈਕ ਵਾਲਾ ਗਲਾ 1.5 ਇੰਚ ਦਾ ਹੀ ਹੈ ਜੀ। ਅਤੇ ਗਲਾ ਉਹਨਾਂ ਨੇ ਬਰੋਡ ਜ਼ਿਆਦਾ ਕਰਾਇਆ ਹੋਇਆ, ਕੋਟਨ 3.5
ਇਹ ਅੱਧਨ ਕਟਿੰਗ ਹੋ ਗਈ ਹੈ। ਇੱਥੇ ਫਰੰਟ ਵਾਲਾ ਗਲਾ ਬਣ ਜੂ, ਫਰੰਟ ਵਾਲਾ ਗਲਾ ਆਪਾਂ ਛੇ ਇੰਚ ਦਾ ਬਣਾਵਾਂਗੇ, ਉਹ ਆਪਾਂ ਉਤਰੰਤੀ ਬਣਾਵਾਂਗੇ ਜੀ, ਰਾਊਂਡ ਹੀ ਬਣਾਉਣਾ ਬਸ, ਫਿਰ ਇਹਨਾਂ ਨੂੰ ਜੋੜ ਕੇ ਕਟਿੰਗ ਹੋ ਗਈ ਜੀ। ਬਹੁਤ ਬਹੁਤ ਧੰਨਵਾਦ ਜੀ ਸਾਡੀ ਵੀਡੀਓ ਦੇਖਣ ਵਾਸਤੇ, ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ ਜੀ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਜੀ, ਥੈਂਕ ਯੂ।